ਕੱਲ ਰਾਤ ਨਾ ਮਨ ਚ ਇੱਕ ਖਲਬਲੀ ਜੀ ਮੱਚੀ ਪਈ ਸੀ। ਬਲੈਕ ਵੀਕ ਮਨਾਇਆ ਆਪਾਂ, ਕੱਲ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲੀ ਜਾਂਦੀ ਹੈ। ਨੰਬਰ ਆਫ ਪੀਪਲ ਇਹੀ ਕਹਿ ਰਹੇ ਆ ਸਰਕਾਰ ਨਸ਼ਾ ਵੇਚਦੀ ਹੈ। ਦੋਸਤੋ, ਸਰਕਾਰ ਜੇ ਨਸ਼ਾ ਵੇਚਦੀ ਹੈ ਤਾਂ ਉਹ ਤਾਂ ਵੇਚਦੀ ਹੈ ਵੀ ਉਹ ਵਿਕਦਾ। ਪਹਿਲੀ ਗੱਲ ਤਾਂ ਸਰਕਾਰ ਕਹਿਣਾ ਗਲਤ ਹੈ, ਨਸ਼ਾ ਤਸਕਰ ਮੈਂ ਤਾਂ ਨਾਂ ਵੀ ਲੈਣਾ, ਜੋ ਸਮਗਲਿੰਗ ਕਰਦੇ ਆ ਉਹ ਤਾਂ ਵਿਕਦੀ ਹੈ ਕਿਉਂਕਿ ਜੇ ਲੋਕ ਖਰੀਦਦੇ ਆ, ਜੇ ਖਰੀਦੋਗੇ ਨਾ ਤਾਂ ਉਹ ਪਿੰਡ ਚ ਆ ਕੇ ਤੁਹਾਡੇ ਪੁੜੀਆਂ ਜੇ ਲਈ ਵੀ ਫਿਰਦੇ ਫਿਰਦੇ ਰਹਿਣ ਤੋਂ। ਤੁਹਾਡੇ ਪਿੰਡ ਵਾਲੇ ਬੰਦਿਆਂ ਚ ਡੇਰ ਹੋਣੀ ਚਾਹੀਦੀ ਹੈ ਵੀ ਯਾਰ ਵੀ ਕੋਈ ਖਰੀਦੇ ਨਾ, ਠੀਕ ਹੈ। ਤੇ ਉਦੋਂ ਬਾਅਦ ਗੱਲ ਇਹ ਹੈ ਵੀ ਨਸ਼ੇ ਚ ਬੱਚੇ ਲੱਗੀ ਕਿਉਂ ਜਾਂਦੇ ਆ, ਮੁੱਦਾ ਆਪਾਂ ਹੋਰ ਪਾਸੇ ਲੈ ਜਾਂਦੇ ਜੀ। ਨਸ਼ਾ ਸਰਕਾਰ ਵੇਚੀ ਸਰਕਾਰ ਵੇਚਦੀ ਹੈ, ਉਹ ਲੱਗਦੇ ਕਿਉਂ ਆ, ਗੱਲ ਉੱਥੇ ਕਰੋ। ਕਿਉਂਕਿ ਅਸੀਂ ਆਪਦੇ ਬੱਚਿਆਂ ਨੂੰ ਮੈਨਰਸ ਨਹੀਂ ਸਿਖਾਏ, ਅਸੀਂ ਆਪਦੇ ਬੱਚਿਆਂ ਨੂੰ ਸੰਸਕਾਰ ਨਹੀਂ ਦਿੱਤੇ। ਇਹ ਤਾਂ ਕਰਕੇ ਤੁਹਾਡੇ ਤੋਂ ਦੋ ਬੱਚੇ ਨੇ ਤੁਹਾਡੇ ਸਾਹਮਣੇ। ਇੱਕ ਸਿੰਪਲ ਜੀ ਐਗਜ਼ਾਮਪਲ ਦੇਖੋ, ਦੋ ਬੱਚੇ ਤੁਹਾਡੇ ਤੋਂ ਤੁਹਾਡੇ ਸਹੀ ਸਾਹਮਣੇ। ਰੀਜ਼ਨ ਕਿ ਜਦੋਂ ਬੱਚਾ ਆਉਂਦਾ ਤੁਹਾਡੇ ਤੋਂ ਪੈਸੇ ਮੰਗਦਾ, ਤੁਸੀਂ ਬੱਚੇ ਨੂੰ ਖੁੱਲ੍ਹੇ ਪੈਸੇ ਦੇ ਰਹੇ ਹੋ ਅਤੇ ਜੋ ਪੈਸੇ ਉਹ ਲੈ ਕੇ ਜਾ ਰਿਹਾ ਉਹਦੇ 'ਤੇ ਤੁਹਾਡੇ ਕੋਈ ਵੀ ਨਿਗਾਹ ਨਹੀਂ ਹੈ ਵੀ ਉਹ ਕਿੱਥੇ ਖਰਚ ਰਿਹਾ, ਕਿਵੇਂ ਖਰਚ ਰਿਹਾ। ਰਾਤ ਨੂੰ 8-9 ਵਜੇ ਤੋਂ ਬਾਅਦ ਬੱਚਾ ਤੁਹਾਡਾ ਕਿੱਥੇ ਘੁੰਮ ਰਿਹਾ, ਤੁਸੀਂ ਬੱਚਿਆਂ ਨੂੰ ਪੀਜੀ ਛੱਡਤਾ, ਤੁਸੀਂ ਬੱਚੇ ਦੇ ਪਿੱਛੋਂ ਕੋਈ ਰਿਪੋਰਟ ਨਹੀਂ ਲੈ ਰਹੇ ਬੱਚਾ ਪੀਜੀ ਦੇ ਵਿੱਚ ਕੀ ਕਰ ਰਿਹਾ। ਮੈਂ ਇੱਕ ਟੀਚਰ ਰਿਹਾ, ਥੋੜ੍ਹਾ ਚਿਰ ਮੈਂ ਪੜ੍ਹਾਉਂਦਾ ਰਿਹਾ ਤਾਂ ਉੱਥੇ ਮੇਰੇ ਕੋਲ ਬੱਚਿਆਂ ਦੇ ਲੋਅਰ ਇਨਕਮ ਸਰਟੀਫਿਕੇਟ ਆਉਂਦੇ ਸੀ ਅਤੇ ਬੱਚੇ ਅੱਬ ਉਹਨਾਂ ਬਾਈਕਸ 'ਤੇ ਆਉਂਦੇ ਸੀ ਜਿਨ੍ਹਾਂ ਨੂੰ ਅਸੀਂ ਵੀ ਹਜੇ ਤੱਕ ਅਫੋਰਡ ਕਰਨ ਵਾਸਤੇ ਸੋਚ ਨਹੀਂ ਸਕਦੇ, ਉਹਨਾਂ ਗੱਡੀਆਂ 'ਤੇ ਆਉਂਦੇ ਸੀ। ਤਾਂ ਇਹ ਖੁਦ ਥੋੜ੍ਹਾ ਸੋਚਣ ਦੀ ਗੱਲ ਹੈ ਵੀ ਕਈ ਗੱਲਾਂ ਪੇਰੈਂਟਸ ਨੂੰ ਆਪਦੇ ਉੱਪਰ ਲੈਣੀਆਂ ਪੈਣਗੀਆਂ, ਜ਼ਿੰਮੇਵਾਰੀਆਂ ਪੇਰੈਂਟਸ ਦੀਆਂ ਹੁੰਦੀਆਂ। ਬੱਚਾ ਨਸ਼ਾ ਕਰਨ ਲੱਗਦਾ ਘਰ ਦੇ ਮਾਹੌਲ ਕਰਕੇ। ਮੇਰਾ ਇੱਕ ਫਰੈਂਡ ਸੀ, 5th ਤੋਂ 10th ਤੱਕ ਅਸੀਂ ਇਕੱਠੇ ਪੜ੍ਹੇ ਅਤੇ +2 'ਚੋਂ ਨਸ਼ੇ ਕਰਨ ਲੱਗ ਗਿਆ ਸੀਗਾ। ਮੈਨੂੰ ਉਹਦਾ ਪਹਿਲੇ ਪਤਾ ਸੀ ਵੀ ਇਹ ਨਸ਼ੇ ਕਰਨ ਲੱਗੂਗਾ। ਅਸੀਂ ਉਹਨੂੰ ਜਿੰਨਾ ਚਿਰ ਮੈਂ ਉਹਦੇ ਨਾਲ ਸੀ ਮੈਨੂੰ ਪੂਰਾ ਉਸ ਤਰ੍ਹਾਂ ਲੱਗਦਾ ਵੀ ਨਾ ਇਹ ਉਸ ਕੰਪਨੀ ਨੂੰ ਉੱਚ ਪਵੇ ਜਿਹਦੇ 'ਚ ਨਸ਼ੇ ਹੋਣਗੇ। ਅਤੇ ਰੀਜ਼ਨ ਉਹਦੇ ਸਿਰਫ ਘਰ ਦਾ ਮਾਹੌਲ ਸੀਗਾ। ਜੇ ਮੈਨੂੰ ਅੱਜ ਕੋਈ ਮੰਦਿਰ ਗੁਰਦੁਆਰੇ ਕਿਤੇ ਵੀ ਤੁਸੀਂ ਚੜਾ ਲੈ ਕੇ ਜਾਓ ਨਾ, ਮੈਂ ਖੁੱਲ੍ਹ ਕੇ ਕਹਿਣ ਨੂੰ ਤਿਆਰ ਹਾਂ ਵੀ ਉਹਦੇ ਫਾਦਰ ਦੇ ਇਲੀਗਲ ਰਿਲੇਸ਼ਨਸ ਕਰਕੇ ਉਹ ਬੱਚਾ ਨਸ਼ੇ ਕਰਨ ਲੱਗਿਆ ਸੀ। ਇੱਕ ਹੋਰ ਐਗਜ਼ਾਮਪਲ ਦੇ ਦੇਣਾ ਜਿਹੜੀ, ਇੱਥੇ ਇੱਕ ਟੀਚਰ ਹੈ, ਟੀਚਰ ਦਾ ਬੱਚਾ ਨਸ਼ੇ ਕਰ ਰਿਹਾ ਹੈਗਾ। ਹੁਣ ਸ਼ਾਇਦ ਉਹਨੂੰ ਪਾ ਤਾਂ ਹੋਊਗਾ ਕਿਸੇ ਨਾ ਕਿਸੇ ਉਸ 'ਚ ਵੀ ਨਸ਼ੇ ਨਾ ਕਰੇ। ਤਾਂ ਉਹਦਾ ਰੀਜ਼ਨ ਕੀ ਸੀ, ਉਹਦੀ ਜੋ ਡਿਮਾਂਡ ਹੁੰਦੀ ਸੀ ਉਹਦੇ ਫਾਦਰ ਨੇ ਅੱਖਾਂ ਬੰਦ ਕਰਕੇ ਪੂਰੀ ਕੀਤੀ। ਕਦੇ ਇਹ ਨਹੀਂ ਸੋਚਿਆ ਵੀ ਮੈਨੂੰ ਇਹ ਡਿਮਾਂਡ ਬੱਚੇ ਦੀ ਸੋਚਣੀ ਚਾਹੀਦੀ ਹੈ ਕਿ ਨਹੀਂ। ਉਹਨੂੰ ਗੱਡੀਆਂ ਦਵਾਈਆਂ, ਉਹਨੂੰ ਹਰ ਫੈਸਿਲਿਟੀ ਪ੍ਰੋਵਾਈਡ ਕਰਵਾਈ। ਕਦੇ ਇਹ ਨਹੀਂ ਦੇਖਿਆ ਵੀ ਉਹ ਬੱਚਾ ਕਿਹੜੀ ਕੰਪਨੀ 'ਚ ਘੁੰਮ ਰਿਹਾ, ਕਿ ਉਹ ਬੱਚਾ ਡਰਿੰਕ ਕਰਨ ਲੱਗ ਗਿਆ। ਡਰਿੰਕ ਤੋਂ ਅੱਗੇ ਹੁਣ ਮੈਂ ਰੀਕਨੈਕਟ ਕਰਦਾ ਜਾਂਦਾ ਗੱਲਾਂ, ਹਰੇਕ ਯਾਨੀ ਕਿ ਇਕੱਲੇ ਇੱਕ ਡਿਪਾਰਟਮੈਂਟ ਦੀ ਗੱਪਲ ਨਹੀਂ ਕਰਦੇ, ਡਰਿੰਕ ਤੋਂ ਨਾਲ ਅਟੈਚ ਕਰਦਾ ਮੈਂ। ਪੰਜਾਬ ਦੇ ਵਿੱਚ ਸ਼ਰਾਬ ਦੀ ਗੁੜਤੀ ਦਿੱਤੀ ਜਾਣ ਲੱਗ ਗਈ ਸੀ, ਹੁਣ ਵੀ ਦਿੱਤੀ ਜਾਂਦੀ ਕਈ ਘਰਾਂ 'ਚ। ਮੇਰਾ ਫਰੈਂਡ ਹੈ, ਉਹਦੇ ਪਾਪਾ ਨੇ ਉਹਨੂੰ ਸ਼ਰਾਬ ਦੀ ਗੁੜਤੀ ਦਿੱਤੀ ਸੀ ਅਤੇ ਮੇਰੇ ਘਰ ਸ਼ਰਾਬ ਨਹੀਂ ਚੱਲਦੀ, ਮੈਂ ਨਹੀਂ ਪੀਂਦਾ, ਸਾਡੇ ਫੈਮਿਲੀ ਮੈਂਬਰਸ ਨਹੀਂ ਪੀਂਦੇ। ਤਾਂ ਮੈਂ ਬੜਾ ਹੈਰਾਨ ਸੀ ਵੀ ਯਾਰ ਇਹ ਅਲਕੋਹਲਿਕ ਪ੍ਰੋਡਕਟ ਦੇ ਰਹੇ ਹੈਗੇ ਆ। ਅਤੇ ਦੇਖੋ, ਜਿੱਥੇ ਤੁਸੀਂ ਸ਼ਰਾਬ ਦੀਆਂ ਗੁੜਤੀਆਂ ਦਿਓਗੇ ਉੱਥੇ ਟੀਕਿਆਂ ਨੂੰ ਰੋਕਣ ਦੀ ਕਾਲੇ ਝੰਡੇ ਲਾ ਕੇ, ਕਾਲਾ ਪੰਜਾਬ, ਕਾਲਾ ਉਹ ਦਿਵਸ ਉਹ ਬੇਵਕੂਫੀਆਂ ਨਾ ਕਰੋ। ਜੇ ਤੁਸੀਂ ਨਸ਼ੇ ਕਰਨੀ ਹੈ, ਸ਼ਰਾਬ ਵੀ ਨਸ਼ੇ ਹੀ ਹੈ, ਜੇ ਤੁਸੀਂ ਉਹਦੀਆਂ ਗੁੜਤੀਆਂ ਦੇਈ ਜਾਂਦੇ ਫਿਰ ਚਿੱਟਾ ਵੀ ਚੱਲਣ ਦਿਓ, ਚਿੱਟੇ ਦੇ ਕੀ ਰੋਕ ਹੈ। ਜਿਹਨੇ ਖਾਣਾ ਯਾਰ ਖਾਣਾ, ਜਿਹਨੇ ਇੰਜੈਕਟ ਕਰਨਾ ਉਹਦੇ ਪਿੱਛੇ ਤੁਹਾਨੂੰ ਕੋਈ ਲੜਨ ਦੀ ਲੋੜ ਨਹੀਂ ਹੈ। ਜੇ ਤੁਸੀਂ ਆਪਦੇ ਇੱਕ ਜਵਾਕ ਨੂੰ ਨਹੀਂ ਸਾਂਭ ਸਕਦੇ, ਤੁਸੀਂ ਸਰਕਾਰ ਤੋਂ ਉਮੀਦ ਕਰਦੇ ਹੋ ਤੁਹਾਡੇ ਲੱਖਾਂ ਜਵਾਕਾਂ ਨੂੰ ਸਾਂਭ ਲੇ। ਕੱਲੀ ਸਰਕਾਰ ਦੀ ਜ਼ਿੰਮੇਵਾਰੀ ਰਹਿ ਜਾਂਦੀ ਹੈ, ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ। ਤੁਸੀਂ ਜਵਾਕ ਜੰਮ ਕੇ ਸਿੱਟਤਾ, ਪਹਿਲਾਂ ਆਂਗਣਵਾੜੀ, ਫਿਰ ਮਿਡ ਡੇ ਮੀਲ, ਤੇ ਉਦੋਂ ਬਾਅਦ ਫਿਰ ਉਹਦਾ ਸ਼ਗਨ ਸਕੀਮ ਆ ਜਾਂਦੀ ਹੈਗੀ ਹੈ, ਵਿਆਹ ਕਰ ਦਿਓ ਤੇ ਬਾਅਦ ਚ ਨੌਕਰੀ ਵੀ ਸਰਕਾਰ ਦੇ। 19 ਸਾਲਾਂ ਦੇ ਟਨਿਓਰ ਦੇ ਵਿੱਚ ਜੇ ਤੁਸੀਂ ਨੌਕਰੀ ਨਹੀਂ ਲੈ ਸਕਦੇ ਤਾਂ ਤੁਹਾਡੇ 'ਚ ਕੋਈ ਹੋਰ ਕਾਬਲੀਅਤ ਹੈਗੀ ਹੈ, ਤੁਸੀਂ ਛੱਡ ਕੇ ਕੋਈ ਆਪਦਾ ਬਿਜ਼ਨਸ ਕਰ ਲਓ, ਕਿਸੇ ਹੋਰ 2 ਬੰਦਿਆਂ ਨੂੰ ਨੌਕਰੀ ਦੇ ਲਓ। ਕੋਸ਼ਿਸ਼ ਗਲਤ ਕਰ ਰਹੇ ਹਾਂ ਆਪਾਂ ਇਹ ਕਾਲਾ ਦਿਵਸ ਜਿਹੜਾ ਤੁਸੀਂ ਝੰਡੇ ਚੱਕੀ ਤੁਰੇ ਫਿਰਦੇ ਹੋ। ਮੈਨੂੰ ਤਾਂ ਇਹਦੇ 'ਚ ਕੋਈ ਦਮ ਵਾਲੀ ਗੱਲ ਲੱਗੀ ਨਹੀਂ। ਨਸ਼ਾ ਤਾਂ ਵਿਕਦਾ ਜੇ ਆਪਾਂ ਉਹਨੂੰ ਖਰੀਦਦੇ ਹਾਂ। ਇਹ ਕੰਪੈਰੀਜ਼ਨ ਦੇਖੋ ਦੋਸਤੋ, ਜੇ ਤੁਹਾਨੂੰ ਕੋਈ ਚੀਜ਼ ਮਿਲਦੀ ਹੈ ਨਾ, ਜੇ ਤੁਸੀਂ ਉਹਨੂੰ ਲੈਣ ਦੇ ਇੱਛਕ ਹੋ, ਉਹ ਚੀਜ਼ ਮਿਲਦੀ ਹੈ ਤਾਂ ਹੀ ਉਹ ਪ੍ਰਮੋਟ ਹੁੰਦੀ ਹੈ। ਇਹ ਨਹੀਂ ਹੈਗਾ ਵੀ ਬੈਠੇ ਹਾਂ ਜੀ, ਨਸ਼ੇ ਵਾਲਾ ਆਇਆ ਆ ਕੇ ਸਾਨੂੰ ਦੇ ਗਿਆ, ਉਹਦਾ ਜੀ ਸਾਨੂੰ ਦੇ ਗਿਆ ਤੇ ਅਸੀਂ ਲੈ ਲਿਆ, ਐਂ ਨਹੀਂ ਹੁੰਦਾ। ਜ਼ਿਆਦਾ ਕੰਮ ਚੁੱਕ ਚਾ ਕੇ ਹੁੰਦੇ ਆ, 3 ਦੋਸਤ ਬੈਠੇ ਹੁੰਦੇ ਆ, 2 ਕਹਿੰਦੇ ਆ, 2 ਪੈਗ ਲਾਈ ਜਾਂਦੇ ਆ, 1 ਨਹੀਂ ਲਾ ਰਿਹਾ, ਤਾਂ ਉਹ ਤੀਸਰੇ ਨੂੰ ਕੰਪੈਲ ਕਿਵੇਂ ਕਰਦੇ ਆ, ਜਾ ਹੋਏ ਤੇ ਇੱਕ ਲੰਡੂ ਜਿਹਾ ਪੈਗ ਨਹੀਂ ਲੱਗਦਾ, ਉਹ ਲੰਡੂ ਜਿਹਾ ਪੈਗ ਤੋਂ ਫਿਰ ਉਹ ਲੰਡੂ ਪੈਗ ਲੱਗ ਜਾਂਦਾ, ਫਿਰ ਉਹ ਬੋਤਲ ਵੀ ਲੱਗਣ ਲੱਗ ਜਾਂਦੀ ਹੈ, ਬੋਤਲ ਤੋਂ ਫਿਰ ਉਹ ਥੋੜ੍ਹਾ ਜਿਹਾ ਹੋਰ ਹਾਇਰ ਚਲਾ ਜਾਂਦਾ ਹੈਗਾ, ਇੰਜੈਕਸ਼ਨ ਲਾਉਣ ਲੱਗ ਜਾਂਦਾ। ਤਾਂ ਉੱਥੇ ਸਰਕਾਰ ਦਾ ਰੋਲ ਕਿੱਥੇ ਆ ਗਿਆ? ਮੈਨੂੰ ਇਹ ਗੱਲ ਅੱਜ ਤੱਕ ਨਹੀਂ ਕਲੀਅਰ ਹੋਈ। ਪੋਲੀਟੈਕਨਿਕ ਕਾਲਜ ਬਠਿੰਡਾ 'ਚ ਪੜ੍ਹਿਆ ਮੈਂ, ਜਿਹੜੇ ਸਾਡੇ ਪ੍ਰੋਫੈਸਰ ਸੀ ਜੇ ਉਹ ਸਾਡੇ ਲੱਪੜ ਵੀ ਲਾ ਦਿੰਦੇ ਨਾ ਤੇ ਅਸੀਂ ਚੁੱਪ ਕਰਕੇ ਨਹੀਂ ਪਾ ਲੈਂਦੇ। ਅੱਜ ਕੱਲ੍ਹ ਦੇ ਪੇਰੈਂਟਸ ਦੇ ਵਿੱਚ ਇੱਕ ਪਤਾ ਨਹੀਂ ਕੀ ਈਗੋ ਇਸ਼ੂ ਆਇਆ ਹੋਇਆ ਹੈ ਕਿ ਉਹਨਾਂ ਦਾ ਬੱਚਾ ਪਤਾ ਨਹੀਂ ਕੀ ਬੱਚਾ ਬਣ ਗਿਆ, ਕਿ ਪਿਆਰਾ ਸਭ ਨੂੰ ਹੀ ਹੈ, ਇਹ ਗੱਲ ਨਹੀਂ ਮੈਂ ਕਹਿੰਦਾ ਪਿਆਰਾ ਨਹੀਂ, ਪਰ ਥੋੜ੍ਹਾ ਸੋਚਣ ਦੀ ਗੱਲ ਹੈ।
चाचा जी लपड़दा ना तो मां प्यो दी अखां ही हो जानी भी हां हां मेरे पुत्र नूं क्यों मारिया यार किड्डी गल है वह भी चाचा है वह भला सोचता हो कोई आस पड़ोस का बंदा तो बड़ी दूर की गल है मैं घर की गल ही कर रहा आस पड़ोस तो जमी सुन के राजी नहीं है कि भी हाँ भी साडे बच्चे ने कोई कुछ गलत कह दे सानू यह पता होंगे भी साडे गवांडियां का बच्चा नशे कर रहा बट असीं घरे जाके दस के नहीं आते क्यों आप कदों माड़े बजना अगले नूं कहड़ा पता नहीं होना कुछ आप ना सोशल लाइफ जी अपना सभ्याचार है वह तो दूर हो गए तो फिर यही कहूंगा सरकार नूं ब्लेम करने की बजाय पेरेंट्स नूं अपील है सरकार नूं ब्लेम करने की बजाय आपके बच्चों नूं संभालो उन्हां ते निगाह करो बच्चों की बैकबोन ना बनो बच्चों की बैकबोन बनाओ बच्चों नूं तुसीं कह दिंदे हो कोई गल नहीं बेटा मैं हां नहीं बेटा तुसीं खुद करना है ते शराब है ना जिहड़ी ये भी नशे का एक स्टार्टिंग है इन्हें छड़ दो।